कोरिलेशन तो की भाव है? बेटे असी देखिया है आम जिंदगी विच बहुत सारिया वस्तुआं आपस दे विच रिलेटेड होंदिया हन, किसी ना किसी वस्तु का किसी ना किसी तरीके आपस विच हमेशा संबंध पाया जाता है। इसी तरह ही जे दो या दो तो वध लड़िया के आपसी संबंध नू जदों किसी मात्रा दे विच मापिया जाता है तो उसनू सह संबंध कहा जाता है। इसका मतलब की है कि जदों असी क्वांटिटेटिव मेयर लईए जिदा मंग ते कीमत है, मंग अते कीमत नू असी मात्रा दे विच दर्शा दईए ते उहनां दे विच देखिए की संबंध है तो उसनू सह संबंध कहा जाता है। इसनू मापण दीआं दो विधियां हन, कार्ल पीयरसन विधि ते स्पीयरमैन दी श्रेणी क्रम अंतर विधि। हुण असी ये दो विधियां दे बारे ही जानकारी प्राप्त करनी है। अज दा साडा मेन मकसद यही है कि कोरिलेशन नूं किवें कढ़िया जांदा है, वक्रे वक्रे चरां दे विच जां वक्रियां वक्रियां लड़ियां दे विच संबंध किवें पाया जांदा है। सब तो पहलां देखो कार्ल पीयरसन मैथड ऑफ कोरिलेशन, जिस तरह असी पहला सारिया दे विच कीता है स्टैंडर्ड डेविएशन दे विच, मीन दे विच जां होर जिन्ने भी मैथड किए है उस दे विच असी लड़ियां कीतियां सी, इंडिविजुअल लड़ी, लड़ियां तीन किस्म दीआं कीतियां सी, खंडित लड़ी ते कंटीन्यूअस लड़ी। हुण इहदे विच इस तरह नहीं है, इहदे विच असी मैथड यूज़ करने हैं तीन तरीकों दे नाल कार्ल पीयरसन मैथड नूं यूज़ किया जा सकता है कोरिलेशन कढ़न दे लई। पहला है इस दे विच डायरैक्ट मैथड, तो डायरैक्ट मैथड की है, फार्मूला देखो ये आर आर किस नूं डिनोट किया जाता है, कोरिलेशन सह संबंध, सह संबंध नूं आर वी कहा जाता है। तो आर इज इकल टू समेशन एक्स वाई, समॉल एक्स है, वड्डा एक्स नहीं है, इसनों ध्यान ना नोट करना कापियां, तो छोटा एक्स लिखना, समॉल एक्स वाई, समेशन समॉल एक्स वाई डिवाइडेड बाय कितना स्केयर, इतने भी समॉल एक्स तो समॉल वाई है, समेशन एक्स स्केयर इंटू समेशन वाई स्केयर, सारे का स्केयर रूट, सारे का आप वर्गमूल ले लीए तो आपस डिवाइड कर दिए दोनों तो की आ जाएगा साढ़े कोरिलेशन या सह संबंध असी पता कर सकते हैं। तो समॉल एक्स की है, इतने समॉल एक्स जिहड़ियां एक्स दीआं वैल्यूज़ दित्तियां होईआं सानू, एक्स दीआं वैल्यूज़ उसनू जोड़ के असी की करना है, समेशन एक्स कढ़ लेना है। समेशन एक्स कढ़न तो बाद जिन्नियां वैल्यूज़ साढ़े कोल है, जे पांच वैल्यूज़ दित्तियां होईआं, पांच आइटम दित्तियां है, तो पांच नाल डिवाइड करके मीन कढ़ लेना। तो समॉल एक्स किहदे बराबर है, एक्स माइनस एक्स बार, मतलब डिवीशन है एक तरह की, जदों असी एक्स दे विचों दी मीन नूं घटांदे जावांगे तां उसनूं की कहांगे असी, स्मॉल एक्स कहांगे। इस तरह ही वाई, वाई दे विच भी वाई माइनस वाई बार, वाई दीआं वैल्यूज़ दे विच भी असी उसदा मीन कढ़ांगे ते मीन नूं वाई दे विचों दी घटांदे जावांगे। जदों असी सम करांगे तां सारा फार्मूला क्लीयर हो जाएगा। पहलां असी सारे मैथड देख लीए, इन्हां नूं तुसीं बच्चों सारयां ने अपनी अपनियां कापियां दे उपर नोट कर लेना है, जे कापियां ते नोट किया होएगा तो सम्स कढ़ने आसान हो जाएंगे। क्यों? क्योंकि जो जो वैल्यू सानू चाहिए है वह फार्मूले तो पता चलेगी कि वैल्यू चाहिए है, उही असी जिहड़ियां सानू वैल्यूज़ दित्तियां हुई आइटम्स दित्तियां हुई उस तो कढ़ लवेंगे। दूसरा है शॉर्टकट मैथड, शॉर्टकट मैथड दे विच जिहड़ा है सानू पता है कि उपर असी की इत्थे मीन कढ़िया सी, तो शॉर्टकट मैथड उदों यूज़ किया जाता है जदों मीन किहदे विच आ जावे, फ्रैक्शनस दे विच आ जावे, पॉइंटां दे विच आवे, फिर उहदे नाल की हुंदा कैलकुलेशनस बहुत लंबियां हो जांदियां, तो असी की करदे हाँ मीन नूं उत्थे अज्यूम कर लैंदे। तो इत्थे डी समेशन डी एक्स डी वाई, डी एक्स की है, एक्स माइनस ए, नीचे देखो बिल्कुल लिखा हुआ एक्स माइनस ए, इस तरह ही डी वाई की है वाई माइनस ए, तो एन की है नंबर ऑफ आइटम्स, नंबर ऑफ आइटम्स किनिया सानू आइटम्स दित्तिया हुई हैं, पांच या छे या सत, एक्स दीआं वैल्यूज एक्स किन्ना है वाई किनिया दित्तिया हुई हैं वो है एन। तो हुण की करना असी डेविएशन लै लिए डी एक्स डी वाई, इस तरह ही डी एक्स ते डी वाई दोनों मल्टीप्लाई कर देने हैं तो वह समेशन लै लिया जाता है। इस तरह ही
ਕੱਲਾ ਕੱਲਾ ਸਮੇਸ਼ਨ ਡੀ ਐਕਸ ਇੰਟੂ ਸਮੇਸ਼ਨ ਡੀ ਵਾਈ ਓਵਰ ਐਨ, ਇਹਨਾਂ ਦੋਨਾਂ ਨੂੰ ਆਪਸ ਵਿੱਚ ਮਾਈਨਸ ਕਰ ਦਿੱਤਾ, ਕੀ ਬਣ ਗਈ ਇਕੁਏਸ਼ਨ, ਕੀ ਬਣਿਆ ਇੱਥੇ, ਸਮੇਸ਼ਨ ਡੀ ਐਕਸ ਡੀ ਵਾਈ ਮਾਈਨਸ ਸਮੇਸ਼ਨ ਡੀ ਐਕਸ ਇੰਟੂ ਸਮੇਸ਼ਨ ਡੀ ਵਾਈ। ਬੇਟੇ ਇਹ ਧਿਆਨ ਨਾਲ ਦੇਖੋ, ਇਹ ਇਕੱਲਾ ਜਿਹੜਾ ਅਸੀਂ ਡਿਵੀਏਸ਼ਨ ਲੈਣੀ ਹੈ ਐਕਸ ਤੋਂ ਉਸਦਾ ਟੋਟਲ ਹੈ, ਉਹਦਾ ਟੋਟਲ ਕਰਕੇ ਫਿਰ ਡੀ ਵਾਈ ਜਿਹੜਾ ਹੈ ਵਾਈ ਦੀ ਡਿਵੀਏਸ਼ਨ ਜਿਹੜੀ ਹੈ ਉਸਦਾ ਟੋਟਲ ਕਰਕੇ, ਅਲੱਗ ਅਲੱਗ ਟੋਟਲ ਕਰਕੇ ਮਲਟੀਪਲਾਈ ਕਰਨਾ ਹੈ। ਇੱਥੇ ਕੀ ਹੈ, ਡੀ ਐਕਸ ਅਤੇ ਡੀ ਵਾਈ ਨਾਲ ਦੀ ਨਾਲ ਦੋਨਾਂ ਨੂੰ ਆਪਸ 'ਚ ਮਲਟੀਪਲਾਈ ਕਰਕੇ ਟੋਟਲ ਸਮੇਸ਼ਨ ਡੀ ਐਕਸ ਡੀ ਵਾਈ ਕੱਢ ਲੈਣਾ। ਮਤਲਬ ਦੋਨਾਂ 'ਚ ਡਿਫਰੈਂਸ ਹੈ, ਇਹਨਾਂ ਦੋਨਾਂ ਦੇ ਵਿੱਚ ਇਹ ਵਾਲਾ ਅਤੇ ਇਹਦੇ ਆਪਸ ਵਿੱਚ ਡਿਫਰੈਂਸ ਹੈ। ਅਤੇ ਕਿਸ ਦੇ ਨਾਲ ਡਿਵਾਈਡ ਕਰਨਾ, ਸਮੇਸ਼ਨ ਡੀ ਐਕਸ ਸਕੇਅਰ ਮਾਈਨਸ ਸਮੇਸ਼ਨ ਡੀ ਐਕਸ ਸਕੇਅਰ ਓਵਰ ਐਨ ਸਾਰੇ ਦਾ ਅੰਡਰ ਰੂਟ, ਸਕੇਅਰ ਰੂਟ। ਇਸੇ ਤਰ੍ਹਾਂ ਹੀ ਡੀ ਵਾਈ ਦੀ ਵੈਲਿਊਜ਼ ਨੂੰ ਲੈ ਲੈਣਾ, ਸਮੇਸ਼ਨ ਡੀ ਵਾਈ ਸਕੇਅਰ ਮਾਈਨਸ ਸਮੇਸ਼ਨ ਡੀ ਵਾਈ ਦਾ ਸਕੇਅਰ ਓਵਰ ਐਨ ਸਾਰੇ ਦਾ ਸਕੇਅਰ ਰੂਟ। ਇਹ ਤਾਂ ਹੈ ਸ਼ੋਰਟਕੱਟ ਮੈਥਡ। ਇਸ ਤਰ੍ਹਾਂ ਅਸੀਂ ਦੋ ਮੈਥਡ ਜਿਹੜੇ ਹੈ ਮੇਨ ਹੈ, ਇਸ 'ਤੇ ਤੀਸਰਾ ਵੀ ਮੈਥਡ ਯੂਜ਼ ਕਰ ਸਕਦੇ ਹਾਂ, ਸਟੈਪ ਡਿਵੀਏਸ਼ਨ ਮੈਥਡ। ਫਰਕ ਕੀ ਹੈ, ਜੇ ਕੋਈ ਕੋਮਨ ਵੈਲਿਊ ਹੈ ਡੀ ਐਕਸ ਵਾਲੇ ਇਸ ਵਾਲੇ ਫਾਰਮੂਲੇ ਦੇ ਵਿੱਚ, ਜੇ ਕੋਈ ਕੋਮਨ ਵੈਲਿਊ ਹੈ ਤਾਂ ਉਸਨੂੰ ਅਸੀਂ ਡਿਵਾਈਡ ਕਰ ਦਿੰਦੇ ਹਾਂ ਡੀ ਐਕਸ ਦੇ ਵਿੱਚ, ਅਤੇ ਇੱਥੇ ਡੈਸ਼ ਲਗਾ ਦਿੰਦੇ ਹਾਂ, ਡੀ ਐਕਸ ਡੈਸ਼ ਡੀ ਵਾਈ ਡੈਸ਼। ਨੈਕਸਟ ਦੇਖੋ, ਇੱਥੇ ਇਹ ਕੋਮਨ ਵੈਲਿਊ ਕੱਢ ਕੇ ਸੀ ਦੇ ਨਾਲ ਡਿਵਾਈਡ ਕਰਕੇ ਸਾਡੇ ਕੋਲ ਡੀ ਐਕਸ ਡੈਸ਼ ਡੀ ਵਾਈ ਡੈਸ਼। ਇਸੇ ਤਰ੍ਹਾਂ ਹੀ ਸਮੇਸ਼ਨ ਡੀ ਐਕਸ ਡੈਸ਼ ਇੰਟੂ ਸਮੇਸ਼ਨ ਡੀ ਵਾਈ ਡੈਸ਼ ਓਵਰ ਐਨ, ਕੋਈ ਫਰਕ ਨਹੀਂ ਹੈ। ਫਰਕ ਸਿਰਫ ਇਹ ਹੈ ਕਿ ਕੋਮਨ ਫੈਕਟਰ ਦੇ ਨਾਲ ਡਿਵਾਈਡ ਕਰਕੇ ਅਸੀਂ ਡੀ ਐਕਸ ਡੈਸ਼ ਡੀ ਵਾਈ ਡੈਸ਼ ਡੀ ਐਕਸ ਡੈਸ਼ ਸਕੇਅਰ ਅਤੇ ਡੀ ਐਕਸ ਡੀ ਵਾਈ ਡੈਸ਼ ਸਕੇਅਰ ਕੱਢ ਸਕਦੇ ਹਾਂ, ਅਤੇ ਉਹਨਾਂ ਦਾ ਟੋਟਲ ਲੈ ਲੈਣਾ। ਸੇਮ ਫਾਰਮੂਲਾ ਹੈ, ਕੋਮਨ ਫੈਕਟਰ ਦੇ ਨਾਲ ਡਿਵਾਈਡ ਕਰਕੇ ਵੈਲਿਊਜ਼ ਕੱਢ ਲੈਣੀਆਂ। ਨੈਕਸਟ ਮੈਥਡ ਹੈ ਸਪੀਅਰਮੈਨਸ ਰੈਂਕ ਡਿਫਰੈਂਸ ਮੈਥਡ ਆਫ ਕੋਰਲੇਸ਼ਨ। ਪਹਿਲਾਂ ਕਿਹੜਾ ਮੈਥਡ ਕੀਤਾ ਸੀ, ਕਾਰਲ ਪੀਅਰਸਨ ਮੈਥਡ। ਪੇਪਰ ਦੇ ਵਿੱਚ ਲਿਖਿਆ ਹੋਇਆ ਆਉਂਦਾ ਹੈ ਮੋਸਟਲੀ ਕਿ ਇਸ ਮੈਥਡ ਦੇ ਨਾਲ ਕੁਸ਼ਚਨ ਕਰੋ, ਜਿਹੜਾ ਵੀ ਤੁਹਾਨੂੰ ਸਮ ਸੋਲਵ ਕਰਨ ਲਈ ਆਉਂਦਾ ਹੈ, ਅਤੇ ਉਹਦੇ 'ਤੇ ਲਿਖਿਆ ਵੀ ਹੁੰਦਾ ਹੈ, ਜੇ ਨਹੀਂ ਲਿਖਿਆ ਤਾਂ ਆਪਣੀ ਮਰਜ਼ੀ ਨਾਲ ਵੀ ਕਰ ਸਕਦੇ ਹੋ, ਪਰ ਦੇਖਣ ਤੋਂ ਪਤਾ ਚੱਲ ਜਾਂਦਾ ਹੈ ਕਿ ਕਿਹੜਾ ਮੈਥਡ ਯੂਜ਼ ਕੀਤਾ ਜਾਵੇ। ਪਹਿਲਾਂ ਕਿਹੜਾ ਮੈਥਡ ਸੀ, ਕਾਰਲ ਪੀਅਰਸਨ ਮੈਥਡ ਆਫ ਕੋਰਲੇਸ਼ਨ। ਹੁਣ ਕਿਹੜਾ ਕਰ ਰਹੇ ਆਪਾਂ, ਸਪੀਅਰਮੈਨਸ ਰੈਂਕ ਡਿਫਰੈਂਸ ਮੈਥਡ ਆਫ ਕੋਰਲੇਸ਼ਨ। ਹੁਣ ਇਹਦੇ ਵਿੱਚ ਕੀ ਹੈ, ਰੈਂਕ ਦਿੱਤੇ ਹੋਏ ਹੁੰਦੇ ਹੈ, ਰੈਂਕ ਕਈ ਵਾਰੀ ਬਰਾਬਰ ਰੈਂਕ ਵੀ ਹੁੰਦੇ ਹੈ, ਕਈ ਵਾਰੀ ਰੈਂਕ ਬਰਾਬਰ ਨਹੀਂ ਹੁੰਦੇ। ਇਸ ਤਰ੍ਹਾਂ ਦੋ ਫਾਰਮੂਲੇ ਇਸ 'ਤੇ ਬਣ ਜਾਂਦੇ ਹੈ, ਵੈਨ ਰੈਂਕਸ ਆਰ ਨੋਟ ਇਕੁਅਲ, ਮਤਲਬ ਕਿ ਰਿਪੀਟ ਨਹੀਂ ਵੈਲਿਊ ਵਿੱਚ ਹੋਈਆਂ ਹੁੰਦੀਆਂ। ਜਿਸ ਤਰ੍ਹਾਂ ਮੰਨ ਲਓ 10, 20, 30, 40, 50 ਲਿਖਿਆ ਹੋਇਆ, ਅਤੇ ਇਹਦਾ ਵਿੱਚ ਕੋਈ ਵੀ ਵੈਲਿਊ ਰਿਪੀਟ ਨਹੀਂ ਹੋਈ, ਦੁਬਾਰਾ ਕੋਈ 10 ਨਹੀਂ ਆਇਆ, ਕੋਈ 20 ਦੁਬਾਰਾ ਨਹੀਂ ਆਇਆ। ਇਹ ਹੈਗਾ ਜਦੋਂ ਰੈਂਕ ਬਰਾਬਰ ਨਾ ਹੋਣ। ਇੱਥੇ ਕਿਹੜਾ ਫਾਰਮੂਲਾ ਯੂਜ਼ ਹੁੰਦਾ ਹੈ, ਆਰ ਇਜ਼ੀਕਲ ਟੂ 1 ਮਾਈਨਸ 6 ਸਿਗਮਾ ਡੀ ਸਕੇਅਰ ਓਵਰ ਐਨ ਕਿਊਬ ਮਾਈਨਸ ਐਨ। ਡੀ ਕੀ ਹੈ, ਇਹ ਡਿਫਰੈਂਸ ਹੈ ਰੈਂਕਸ ਦਾ, ਐਕਸ ਅਤੇ ਵਾਈ ਵੈਲਿਊਜ਼ ਤੁਹਾਨੂੰ ਦਿੱਤੀਆਂ ਹੋਣਗੀਆਂ, ਅਸੀਂ ਉਹਨਾਂ ਨੂੰ ਰੈਂਕ ਦੇਣੇ ਹੈ, ਜਾਂ ਰੈਂਕ ਦਿੱਤੇ ਹੀ ਹੋਏ ਹੁੰਦੇ ਆ ਪਹਿਲਾਂ, ਅਤੇ ਅਸੀਂ ਉਸਨੂੰ ਇੱਕ ਨੂੰ R1 ਪੁੱਟ ਕਰ ਲੈਣਾ, ਦੂਸਰੇ ਨੂੰ R2 ਪੁੱਟ ਕਰ ਲੈਣਾ। ਅਤੇ ਇਹ ਕੀ ਹੈ ਵੈਲਿਊਜ਼, R1 ਮਾਈਨਸ R2 ਜਾਂ R2 ਮਾਈਨਸ R1, ਇਹ ਵੈਲਿਊਜ਼ ਜਿਹੜੀਆਂ ਉਸਦਾ ਡਿਫਰੈਂਸ ਹੁੰਦਾ, ਠੀਕ ਹੈ। ਅਤੇ ਐਨ ਉਹੀ ਟਰਮਸ ਕਿੰਨੀਆਂ ਸਾਨੂੰ ਦਿੱਤੀਆਂ ਹੋਈਆਂ, ਕਿੰਨੀਆਂ ਐਕਸ ਕਿੰਨੇ ਦਿੱਤੇ ਹੋਏ ਆ, 6 ਹੈ ਜਾਂ 7 ਹੈ। ਐਨ ਆਈਟਮਸ ਫੋਰ ਵਿੱਚ ਰੈਂਕਸ ਆਰ, ਇੱਥੇ ਐਮ ਇਹਨਾਂ ਅਤੇ ਇਹਨਾਂ ਦੇ ਵਿੱਚ, ਇਹ ਜਿਹੜਾ ਐਨ ਹੈ ਕਿੰਨੀਆਂ ਆਈਟਮਸ ਦਿੱਤੀਆਂ ਹੋਈਆਂ ਜਿਨ੍ਹਾਂ ਦਾ ਆਪਾਂ ਰੈਂਕ ਲੈਣਾ ਹੈ। ਜੇ ਐਕਸ ਦੀਆਂ 6 ਹੈ ਤਾਂ ਵਾਈ ਦੀਆਂ ਵੀ 6 ਹੀ ਹੋਣਗੀਆਂ, ਬਰਾਬਰ ਹੀ ਹੁੰਦੀਆਂ, ਜੇ 7 ਹੈ ਤਾਂ 7 ਹੁੰਦੀਆਂ। ਇਸ ਤਰ੍ਹਾਂ ਕੀ ਫਾਰਮੂਲਾ ਬਣ ਗਿਆ, ਅਕੋਰਡਿੰਗ ਟੂ ਦਾ ਸਪੀਅਰਮੈਨਸ ਰੈਂਕ ਡਿਫਰੈਂਸ ਮੈਥਡ ਆਫ ਕੋਰਲੇਸ਼ਨ, ਵੈਨ ਰੈਂਕਸ ਆਰ ਨੋਟ ਇਕੁਅਲ, ਆਰ ਇਜ਼ੀਕਲ ਟੂ ਕੋਰਲੇਸ਼ਨ ਇਜ਼ੀਕਲ ਟੂ 1 ਮਾਈਨਸ 6 ਸਿਗਮਾ ਡੀ ਸਕੇਅਰ ਓਵਰ ਐਨ ਕਿਊਬ ਮਾਈਨਸ ਐਨ। ਬੱਚੇ ਇੱਕ ਹੋਰ ਗਲਤੀ ਤੁਸੀਂ ਕਰਦੇ ਕਈ ਵਾਰੀ ਕਿ ਇਹ ਜਿਹੜਾ 1 ਹੈ ਇਸਨੂੰ ਇੱਥੇ 1 ਮਾਈਨਸ ਕਈ ਵਾਰੀ ਬੱਚੇ ਕਰ ਦਿੰਦੇ, ਉਹ ਗਲਤ ਹੈ। 1 ਵਿੱਚੋਂ ਦੀ ਇਹ ਸਾਰੀ ਰਕਮ ਇਸਨੂੰ ਸੋਲਵ ਕਰਕੇ ਫਿਰ ਘਟਾਉਣਾ ਹੈ, 6 ਸਿਗਮਾ ਡੀ ਸਕੇਅਰ ਓਵਰ ਐਨ ਕਿਊਬ ਮਾਈਨਸ ਐਨ।
ਇਸ ਨੂੰ ਸੋਲਵ ਕਰਕੇ ਇੱਕ ਦੇ ਵਿੱਚੋਂ ਦੀ ਘਟਾਣਾ ਤੇ ਜੇ ਰੈਂਕ ਇਕੁਅਲ ਦਿੱਤੇ ਹੋਏ ਹੋਣ ਮੰਨ ਲਓ 10 20 30 ਫਿਰ 10 ਦਿੱਤਾ ਹੋਇਆ 40 50 ਮਤਲਬ 10 ਦੋ ਵਾਰੀ ਦਿੱਤਾ ਹੋਇਆ ਇਹਦਾ ਮਤਲਬ ਇੱਥੇ ਦੋ ਰੈਂਕ ਜਿਹੜੇ ਉਹਦੇ ਵਿੱਚ ਹੈ ਉਹ ਬਰਾਬਰ ਹੈ ਤੇ ਅਸੀਂ ਇੱਥੇ ਅਲੱਗ-ਅਲੱਗ ਰੈਂਕ ਦਿੰਨੇ ਆ ਉਸ ਸਮ ਦੇ ਵਿੱਚ ਤੁਹਾਨੂੰ ਸਮਝਾਵਾਂਗੇ ਕਿ ਕਿਸ ਤਰ੍ਹਾਂ ਰੈਂਕ ਇਕੁਅਲ ਜਿਹੜੇ ਹੈ ਉਹ ਜਿੱਥੇ ਹੋਣ ਤੇ ਕਿਸ ਤਰ੍ਹਾਂ ਰੈਂਕ ਉਹਨਾਂ ਨੂੰ ਦਿੱਤੇ ਜਾਂਦੇ ਤੇ ਇਸ ਦਾ ਕੀ ਫਾਰਮੂਲਾ ਹੈ ਪਹਿਲਾਂ ਆਪਾਂ ਫਾਰਮੂਲਾ ਨੋਟ ਕਰ ਲਈਏ ਸਾਰੇ ਬੱਚਿਆਂ ਨੇ ਆਪਣੀ ਕਾਪੀ ਦੇ ਵਿੱਚ ਨੋਟ ਕਰਨਾ ਹੈ r is equal to 1 minus 6 ਸੇਮ ਦੇਖੋ ਉਸੇ ਤਰੀਕੇ ਨਾਲ ਹੈ d ਸਕੁਅਰ ਇੱਥੇ ਤੁਸੀਂ ਬ੍ਰੈਕਟ ਲਗਾਣੀ ਹੈ ਵੱਡੀ ਸਿਗਮਾ d ਸਕੁਅਰ ਪਲੱਸ 1 ਓਵਰ 12 ਇਨਟੂ m1 ਕਿਊਬ ਮਾਈਨਸ m ਪਲੱਸ 1 ਓਵਰ 12 m2 ਕਿਊਬ ਮਾਈਨਸ m2 ਐਂਡ ਸੋ ਔਨ ਇਦਾਂ ਹੀ 1 ਵਟਾ 12 ਇਨਟੂ m3 ਕਿਊਬ ਮਾਈਨਸ m3 ਸੋ ਔਨ ਜਿੰਨੇ ਸਾਨੂੰ ਜਿੰਨਿਆਂ ਦੇ ਵਿੱਚ ਅਸੀਂ ਰਿਲੇਸ਼ਨ ਕੱਢਣਾ ਹੈ ਕੋਰਲੇਸ਼ਨ ਕੱਢਣਾ ਉਨੇ ਵਾਰੀ m1 m2 m3 ਦੇਖ ਲੈਣੇ ਜੇ ਸਾਨੂੰ ਤਿੰਨ ਆਈਟਮ ਦਿੱਤੀਆਂ ਤਾਂ ਅਸੀਂ ਤਿੰਨ ਵਾਰੀ ਲਿਖਾਂਗੇ ਜੇ ਦੋ ਵਾਰੀ ਦਿੱਤਾ ਹੈ ਤਾਂ ਦੋ ਵਾਰੀ ਲਿਖਾਂਗੇ ਤੇ ਕਿਸ ਦੇ ਨਾਲ ਡਿਵਾਈਡ ਕਰਨਾ ਇਸ ਨੂੰ n ਕਿਊਬ ਮਾਈਨਸ n ਤਕਰੀਬਨ ਫਾਰਮੂਲਾ ਉੱਪਰ ਵਾਲਾ ਹੀ ਹੈ ਇਸ ਨੂੰ ਮੋਡੀਫਾਈ ਕੀਤਾ ਹੋਇਆ a d ਸਕੁਅਰ ਦੇ ਵਿੱਚ ਕੀ ਪਲੱਸ ਕਰ ਦਿੱਤਾ ਹੋਇਆ 1 ਓਵਰ 12 m1 ਕਿਊਬ ਮਾਈਨਸ m1 ਪਲੱਸ m2 ਕਿਊਬ ਮਾਈਨਸ m2 ਐਂਡ ਸੋ ਔਨ ਹੁਣ m ਕੀ ਹੈ m ਬੇਟੇ ਦੇਖੋ ਨੀਚੇ ਲਿਖਿਆ ਹੋਇਆ ਕਿ ਆਈਟਮਸ ਫਾਰ ਵਿੱਚ ਰੈਂਕ ਆਰ ਇਕੁਅਲ ਕਿੰਨੀਆਂ ਆਈਟਮਸ x ਤੇ y ਦੇ ਵਿੱਚ ਦਿੱਤੀਆਂ ਹੋਈਆਂ ਕਿ ਜਿਨ੍ਹਾਂ ਦੇ ਰੈਂਕ ਬਰਾਬਰ ਹਨ ਜਿਸ ਤਰ੍ਹਾਂ ਤੁਹਾਨੂੰ ਮੈਂ ਹੁਣੇ x ਦੇ ਵਿੱਚ ਦੱਸਿਆ ਕਿ 10 10 ਦੋ ਵਾਰੀ ਆ ਰਿਹਾ ਤੇ ਇੱਥੇ m1 ਕੀ ਹੋ ਜਾਏਗਾ 2 ਹੋ ਜਾਏਗਾ ਤੇ ਜੇ y ਰਕਮ y ਦਿੱਤਾ ਹੋਇਆ ਸਾਨੂੰ y ਦੇ ਵਿੱਚ ਇਸੇ ਤਰ੍ਹਾਂ ਹੀ 15 20 25 20 ਫਿਰ 20 ਦਿੱਤਾ ਹੋਇਆ ਤੇ ਕਿੰਨੀ ਵਾਰੀ ਰਿਪੀਟ ਹੋ ਗਿਆ 20 20 ਕਿੰਨੀ ਵਾਰੀ ਰਿਪੀਟ ਹੋ ਗਿਆ 3 ਵਾਰੀ ਤੇ m2 ਕੀ ਹੋ ਜਾਏਗਾ 3 3 ਕਿਊਬ ਮਾਈਨਸ 3 ਇਸ ਤਰ੍ਹਾਂ ਅਸੀਂ ਸਮ ਜਿਹੜਾ ਹੈ ਉਹ ਕੱਢ ਸਕਦੇ ਹਾਂ ਕਿ ਪਹਿਲੀ ਵੈਲਿਊ ਜਿਹੜੀ m1 ਕਿਊਬ ਮਾਈਨਸ m1 ਉੱਥੇ x ਕਿੰਨੀ ਵਾਰੀ ਆਇਆ ਉਹ ਪੁੱਟ ਕਰ ਦੇਣਾ ਦੂਸਰੀ y ਕਿੰਨੀ ਵਾਰੀ ਆਇਆ ਰਿਪੀਟ ਕਿੰਨੀ ਵਾਰੀ ਹੋਇਆ ਰੈਪੀਟੇਸ਼ਨ ਵਾਲੀਆਂ ਵੈਲਿਊ ਸਿਰਫ ਇੱਥੇ ਭਰਨੀਆਂ ਹੈ ਉਹ ਕਿੰਨੀ ਵਾਰੀ ਹੈ ਇੱਥੇ ਲਗਾਉਣਾ ਦੇ ਦੋ ਵਾਰੀ ਆਉਂਦਾ ਤਾਂ ਅਗੇਨ ਦੋ ਵਾਰੀ ਆ ਜਾਏਗਾ ਜੇ 3 ਵਾਰੀ ਰਿਪੀਟ ਹੁੰਦਾ ਤਾਂ 3 ਵਾਰੀ ਲਗਾ ਦੇਣਾ ਕੀ ਫਾਰਮੂਲਾ ਬਣ ਗਿਆ ਇਹ ਸਾਰਾ 1 ਮਾਈਨਸ 6 ਸਿਗਮਾ ਡੀ ਸਕੁਅਰ ਸਿਗਮਾ ਡੀ ਸਕੁਅਰ ਤੋਂ ਪਹਿਲਾਂ ਵੱਡੀ ਬ੍ਰੈਕਟ ਲਗਾਓ ਪਲੱਸ 1 ਓਵਰ 12 ਇਨਟੂ ਐਮ 1 ਕਿਊਬ ਮਾਈਨਸ ਐਮ 1 ਪਲੱਸ 1 ਓਵਰ 12 ਐਮ 2 ਕਿਊਬ ਮਾਈਨਸ ਐਮ 2 ਓਵਰ ਐਨ ਕਿਊਬ ਮਾਈਨਸ ਐਨ ਇਹਦੇ ਵਿੱਚ ਵੀ ਅਗੇਨ ਉਹੀ ਤਰੀਕਾ ਕਿ ਪਿਛਲੀ ਵਾਲੀ ਰਕਮ ਨੂੰ ਪਹਿਲਾਂ ਸੋਲਵ ਕਰਕੇ ਇੱਕ ਦੇ ਵਿੱਚੋਂ ਦੀ ਮਾਈਨਸ ਕਰ ਦੇਣਾ ਹੁਣ ਹੈ ਸਹਿ ਸੰਬੰਧ ਦੀਆਂ ਕਿਸਮਾਂ ਸਹਿ ਸੰਬੰਧ ਤਿੰਨ ਤਰ੍ਹਾਂ ਦਾ ਹੁੰਦਾ ਹੈ ਧਨ ਅਤੇ ਰਿਣ ਸਹਿ ਸੰਬੰਧ ਧਨ ਸਹਿ ਸੰਬੰਧ ਕੀ ਹੁੰਦਾ ਜਦੋਂ ਪੋਜ਼ਿਟਿਵ ਰਿਲੇਸ਼ਨ ਹੋਵੇ ਐਕਸ ਅਤੇ ਵਾਈ ਜਾਂ ਦੋ ਸਾਨੂੰ ਟਰਮ ਦਿੱਤੀਆਂ ਹੋਈਆਂ ਦੋ ਵੈਲਿਊਜ਼ ਦਿੱਤੀਆਂ ਹੋਈਆਂ ਜੇ ਉਹਨਾਂ ਦੀ ਦਿਸ਼ਾ ਸਮਾਨ ਹੈ ਉਹਨਾਂ ਦੇ ਵਿੱਚ ਪੋਜ਼ਿਟਿਵ ਰਿਲੇਸ਼ਨ ਹੈ ਤਾਂ ਅਸੀਂ ਧਨ ਸਹਿ ਸੰਬੰਧ ਉਸਨੂੰ ਕਹਿੰਦੇ ਹਾਂ ਅਤੇ ਰਿਣ ਉਲਟ ਹੋ ਗਿਆ ਇੱਕ ਦੂਜੇ ਦਾ ਉਲਟ ਸੰਬੰਧ ਹੈ ਇੱਕ ਪੋਜ਼ਿਟਿਵ ਵਾਲੇ ਪਾਸੇ ਹੈ ਅਤੇ ਦੂਸਰੀ ਉਸਦੇ ਉਲਟ ਉਸਦੇ ਰਕਮਾਂ ਚੱਲ ਰਹੇ ਹਨ ਇੱਕ 10 20 30 40 50 ਹੈ ਅਤੇ ਦੂਸਰੀ 50 40 30 ਮਤਲਬ ਆਪਸ 'ਚ ਉਲਟ ਉਹਨਾਂ ਦੇ ਵਿੱਚ ਰਿਲੇਸ਼ਨ ਹੈ ਤਾਂ ਅਸੀਂ ਕੀ ਕਵਾਂਗੇ ਇਸ ਨੂੰ ਰਿਣ ਸਹਿ ਸੰਬੰਧ ਕਿਹਾ ਜਾਂਦਾ ਹੈ ਇਸੇ ਤਰ੍ਹਾਂ ਹੀ ਸਰਲ ਅਤੇ ਵੱਕਰ ਰੇਖੀ ਸਹਿ ਸੰਬੰਧ ਸਰਲ ਰੇਖੀ ਸਹਿ ਸੰਬੰਧ ਲੀਨੀਅਰ ਰਿਲੇਸ਼ਨ ਕਿਸ ਤਰ੍ਹਾਂ ਹੁੰਦਾ ਜਦੋਂ ਅਨੁਪਾਤ ਬਰਾਬਰ ਹੋਵੇ ਦੋਨਾਂ ਦੇ ਵਿੱਚ ਦੋਨੋਂ ਬਰਾਬਰ ਅਨੁਪਾਤ ਵਿੱਚ ਐਕਸ ਅਤੇ ਵਾਈ ਦੀਆਂ ਵੈਲਿਊਜ਼ ਬਰਾਬਰ ਅਨੁਪਾਤ ਦੇ ਵਿੱਚ ਵੱਧਦੀਆਂ ਹੋਣ ਅਤੇ ਵੱਕਰ ਵਾਲੀ ਜਦੋਂ ਬਰਾਬਰ ਅਨੁਪਾਤ ਦੇ ਵਿੱਚ ਨਹੀਂ ਵੱਧਦੀ ਤਾਂ ਉਸਨੂੰ ਵੱਕਰ ਰੇਖੀ ਸਹਿ ਸੰਬੰਧ ਕਿਹਾ ਜਾਂਦਾ ਸਰਲ ਅਤੇ ਮਿਸ਼ਰਿਤ ਸਹਿ ਸੰਬੰਧ ਸਰਲ ਸਹਿ ਸੰਬੰਧ ਉਹ ਹੈ ਜਦੋਂ ਸਿੰਪਲੀ ਸਾਨੂੰ ਦੋ ਟਰਮਸ ਦਿੱਤੀਆਂ ਹੋਈਆਂ ਹੋਣ ਬਸ ਐਕਸ ਅਤੇ ਵਾਈ ਸਪੋਜ਼ ਕੱਲੀਆਂ ਦਿੱਤੀਆਂ ਹੋਈਆਂ ਅਤੇ ਇਸ ਨੂੰ ਅਸੀਂ ਸਰਲ ਸਹਿ ਸੰਬੰਧ ਕਵਾਂਗੇ ਮਿਸ਼ਰਿਤ ਦਾ ਮਤਲਬ ਜੇ ਦੋ ਤੋਂ ਵੱਧ ਵੈਲਿਊਜ਼ ਦਿੱਤੀਆਂ ਹੋਈਆਂ ਸਾਨੂੰ ਆਈਟਮਸ ਦਿੱਤੀਆਂ ਐਕਸ ਵਾਈ ਜੈਡ ਜਾਂ ਸੋ ਔਨ ਹੋਰ ਵੀ ਹੋ ਸਕਦੀਆਂ ਹੈ ਉਹਨਾਂ ਦੇ ਵਿੱਚ ਆਪਸ 'ਚ ਕੀ ਸੰਬੰਧ ਹੈ ਉਸਨੂੰ ਮਿਸ਼ਰਿਤ ਸਹਿ ਸੰਬੰਧ ਕਿਹਾ ਜਾਂਦਾ
ਹੁਣ ਇਹ ਜਿਹੜਾ ਅਸੀਂ ਸੰਬੰਧ ਕੱਢਦੇ ਹਾਂ ਸਹਿ ਸੰਬੰਧ ਵੈਲਿਊਜ਼ ਦੇ ਵਿੱਚ ਆਈਟਮਸ ਦੇ ਵਿੱਚ ਕੱਢਦੇ ਹਾਂ ਉਹਨਾਂ ਨੂੰ ਕੋਈ ਨਾ ਕੋਈ ਡਿਗਰੀ ਪ੍ਰਦਾਨ ਕੀਤੀ ਜਾਂਦੀ ਹੈ ਕਿ ਇਹ ਸੰਬੰਧ ਕਿੰਨਾ ਹੈ ਕਿ ਪੂਰੀ ਤਰ੍ਹਾਂ ਆਪਸ ਵਿੱਚ ਰਿਲੇਟਿਡ ਹਨ ਜਾਂ ਬਿਲਕੁਲ ਹੀ ਨਹੀਂ ਹਨ ਜ਼ੀਰੋ ਰਿਲੇਸ਼ਨ ਹੈ ਉਹਨਾਂ ਦੇ ਵਿੱਚ ਜਾਂ ਬਹੁਤ ਜ਼ਿਆਦਾ ਰਿਲੇਸ਼ਨ ਹੈ ਸਧਾਰਨ ਰਿਲੇਸ਼ਨ ਹੈ ਘੱਟ ਰਿਲੇਸ਼ਨ ਹੈ ਕੀ ਹੈ ਇਹ ਕਿਸ ਦੇ ਉੱਪਰ ਡਿਪੈਂਡ ਕਰਦਾ ਹੈ ਇਹਦੇ ਵਿੱਚ ਕਿਉਂਕਿ ਸਹਿ ਸੰਬੰਧ ਦੀ ਵੈਲਿਊ ਪਲੱਸ ਇੱਕ ਤੋਂ ਲੈ ਕੇ ਜ਼ੀਰੋ ਦੇ ਵਿਚਕਾਰ ਹੁੰਦੀ ਹੈ ਪਲੱਸ ਵਨ ਤੋਂ ਲੈ ਕੇ ਮਾਈਨਸ ਵਨ ਕਹਿ ਲਓ ਉਸਦੀ ਰੇਂਜ ਦੇ ਵਿਚਕਾਰ ਹੁੰਦੀ ਹੈ ਅਤੇ ਇਹ ਰੇਂਜ ਦੇ ਵਿਚਕਾਰ ਜ਼ੀਰੋ ਵੀ ਆਉਂਦਾ ਹੈ ਜਦੋਂ ਜ਼ੀਰੋ ਵੈਲਿਊ ਆ ਜਾਵੇ ਲਾਸਟ ਵਿੱਚ ਲਿਖੀ ਹੋਈ ਹੈ ਤਾਂ ਕੀ ਹੁੰਦਾ ਹੈ ਕਿ ਕੋਈ ਵੀ ਆਪਸ ਵਿੱਚ ਦੋ ਵੈਲਿਊਜ਼ ਦੇ ਵਿੱਚ ਆਪਸ 'ਚ ਕੋਈ ਸੰਬੰਧ ਨਹੀਂ ਹੈ ਅਤੇ ਜ਼ੀਰੋ ਤੋਂ ਪਲੱਸ ਦੋ ਪੰਜ ਪਲੱਸ 0.25 ਦੇ ਵਿਚਕਾਰ ਜੇ ਆਨਸਰ ਆ ਜਾਵੇ ਤਾਂ ਅਸੀਂ ਕਵਾਂਗੇ ਕਿਉਂਕਿ ਇੱਥੇ ਪੋਜ਼ਿਟਿਵ ਲੱਗਿਆ ਕਿ ਰਿਲੇਸ਼ਨ ਜਿਹੜਾ ਹੈ ਧਨਾਤਮਕ ਹੈ ਅਤੇ ਕੀ ਹੈਗਾ ਬਹੁਤ ਘੱਟ ਹੈ ਆਪਸ 'ਚ ਸੰਬੰਧ ਜਿਹੜਾ ਹੈ ਉਹ ਵੈਰੀ ਲੋ ਹੈ ਅਤੇ ਜੇ ਇੱਥੇ ਨੈਗੇਟਿਵ ਆ ਜਾਵੇ ਤਾਂ ਅਸੀਂ ਰਿਣਾਤਮਕ ਲਿਖ ਲੈਣਾ ਸੰਬੰਧ ਰਿਣਾਤਮਕ ਹੈ ਹੈ ਵੀ ਬਹੁਤ ਘੱਟ ਇਸੇ ਤਰ੍ਹਾਂ ਹੀ 0.25 ਅਤੇ 0.50 ਪੋਜ਼ਿਟਿਵ ਨਿਸ਼ਾਨ ਹੋਵੇ ਇਹਦੇ ਵਿਚਕਾਰ ਹੋਵੇ ਤਾਂ ਅਸੀਂ ਕਹਿਣਾ ਕਿ ਰਿਲੇਸ਼ਨ ਇਸ ਦਾ ਸਹਿ ਸੰਬੰਧ ਜਿਹੜਾ ਹੈ ਉਹ ਘੱਟ ਹੈ ਅਤੇ ਪੋਜ਼ਿਟਿਵ ਹੈ ਅਤੇ ਜੇ ਨੈਗੇਟਿਵ ਲੱਗਾ ਹੋਵੇ ਦੂਸਰੇ ਪਾਸੇ ਦੇਖ ਲਓ ਨੈਗੇਟਿਵ ਵੈਲਿਊਜ਼ ਹੈ ਅਤੇ ਅਸੀਂ ਨਾਲ ਨੈਗੇਟਿਵ ਲਿਖ ਦੇਣਾ ਇਸੇ ਤਰ੍ਹਾਂ ਹੀ ਉੱਪਰਲੀਆਂ ਹੈ ਜੇ 0.75 ਅਤੇ 1 ਦੇ ਵਿਚਕਾਰ ਸੰਬੰਧ ਹੈ ਤਾਂ ਅਸੀਂ ਇਸ ਨੂੰ ਹਾਈਲੀ ਕੋਰਿਲੇਟਿਡ ਉੱਚ ਸਹਿ ਸੰਬੰਧ ਹੋਏਗਾ ਅਤੇ ਧਨਾਤਮਕ ਹੋਏਗੀ ਜੇ ਮਾਈਨਸ ਵੈਲਿਊਜ਼ ਦੇ ਵਿੱਚ ਆਨਸਰ ਆ ਜਾਵੇ ਤਾਂ ਲਿਖਾਂਗੇ ਕਿ ਸਹਿ ਸੰਬੰਧ ਰਿਣਾਤਮਕ ਹੈ ਅਤੇ ਹਾਈਲੀ ਕੋਰਿਲੇਟਿਡ ਹੈ ਇਸ ਤਰ੍ਹਾਂ ਅਲੱਗ ਅਲੱਗ ਇੱਦਾਂ ਹੀ ਮੋਡਰੇਟ ਹੈ ਸਧਾਰਨ ਇਸ ਨੂੰ ਕਹਿੰਦੇ ਹਾਂ ਕਿ ਸੰਬੰਧ ਜਿਹੜਾ ਹੈ ਸਧਾਰਨ ਇਹ ਤਾਂ ਸੀ ਸਹਿ ਸੰਬੰਧ ਦੇ ਬਾਰੇ ਜਾਣਕਾਰੀ ਆਪਾਂ ਫਾਰਮੂਲੇ ਵੀ ਕਰ ਲਏ ਉਸਦੀ ਡਿਗਰੀ ਵੀ ਕਰ ਲਈ ਉਸਦੀਆਂ ਕਿਸਮਾਂ ਵੀ ਕਰ ਲਈਆਂ ਅਤੇ ਹੁਣ ਅਸੀਂ ਸਮਸ ਦੇ ਰਾਹੀਂ ਦੇਖਣਾ ਹੈ ਨਮੈਰੀਕਲ ਪ੍ਰੋਬਲਮਸ ਦੇ ਰਾਹੀਂ ਦੇਖਣਾ ਹੈ ਕਿ ਕਿਸ ਤਰ੍ਹਾਂ ਦੋਨੋਂ ਮੈਥਡ ਕਾਰਲ ਪੀਅਰਸਨ ਅਤੇ ਸਪੀਅਰਮੈਨ ਰੈਂਕ ਡਿਫਰੈਂਸ ਮੈਥਡ ਦੇ ਨਾਲ ਕਿਸ ਤਰ੍ਹਾਂ ਸਮਸ ਨੂੰ ਕੱਢਿਆ ਜਾਂਦਾ ਹੈ ਸਭ ਤੋਂ ਪਹਿਲਾਂ ਦੇਖੋ ਨਮੈਰੀਕਲ ਪ੍ਰੋਬਲਮ ਹੈ ਫਾਈਂਡ ਦਾ ਕੋਰਲੇਸ਼ਨ ਬਿਟਵੀਨ ਐਕਸ ਐਂਡ ਵਾਈ ਬਾਏ ਕਾਰਲ ਪੀਅਰਸਨ ਮੈਥਡ ਨਾਲ ਬ੍ਰੈਕਟ 'ਚ ਲਿਖਿਆ ਡਾਇਰੈਕਟ ਮੈਥਡ ਡਾਇਰੈਕਟ ਮੈਥਡ ਤੁਹਾਨੂੰ ਸਲਾਈਡ ਦੇ ਵਿੱਚ ਹੁਣੇ ਮੈਂ ਦੱਸਿਆ ਸੀ ਕਿ ਅਸੀਂ ਆਰ ਇਜ਼ ਇਕੁਅਲ ਟੂ ਸਮੇਸ਼ਨ ਐਕਸ ਵਾਈ ਓਵਰ ਸਮੇਸ਼ਨ ਐਕਸ ਸਕੇਅਰ ਦਾ ਅੰਡਰ ਰੂਟ ਇਨ ਟੂ ਸਮੇਸ਼ਨ ਵਾਈ ਸਕੇਅਰ ਦਾ ਅੰਡਰ ਰੂਟ ਔਰ ਸਮੋਲ ਅਤੇ ਇਹ ਜਿਹੜੇ ਹੈ ਸਮਸ ਆਪਾਂ ਇਸ ਨੂੰ ਹੁਣ ਸੋਲਵ ਕਰਨਾ ਹੈ ਸਲਿਊਸ਼ਨ 'ਚ ਦੇਖੋ ਸਭ ਤੋਂ ਪਹਿਲਾਂ ਤੁਹਾਨੂੰ ਦੱਸਿਆ ਹੈ ਕਿ ਸਮੋਲ ਐਕਸ ਅਤੇ ਸਮੋਲ ਵਾਈ ਕੀ ਹੈ ਤੁਹਾਨੂੰ ਪਹਿਲਾਂ ਮੈਂ ਦੱਸਿਆ ਜਦੋਂ ਫਾਰਮੂਲਾ ਕੀਤਾ ਕਿ ਉਹ ਡੇਵੀਏਸ਼ਨ ਹੈ ਐਕਸ ਮਾਈਨਸ ਐਕਸ ਬਾਰ ਇਹਦਾ ਮਤਲਬ ਇਹ ਵੈਲਿਊਜ਼ ਤੋਂ ਪਹਿਲਾਂ ਮੀਨ ਕੱਢਿਆ ਜਾਏਗਾ ਕਿਸ ਤਰ੍ਹਾਂ ਐਕਸ ਬਾਰ ਇਜ਼ ਇਕੁਅਲ ਟੂ ਸਮੇਸ਼ਨ ਐਕਸ ਓਵਰ ਐਨ ਜੇ ਅਸੀਂ ਐਕਸ ਵੈਲਿਊਜ਼ 10, 12, 18, 24, 23, 27 ਨੂੰ ਜੋੜ ਦਈਏ ਤਾਂ ਇਸਦਾ ਸਮੇਸ਼ਨ ਐਕਸ ਕਿੰਨਾ ਆ ਜਾਏਗਾ 114 114 ਕਿੰਨੀਆਂ ਟਰਮਸ ਹੈ ਗਿਣੋ ਇਸ ਨੂੰ ਕਿੰਨੀਆਂ ਵੈਲਿਊਜ਼ ਹੈ ਐਕਸ ਦੀਆਂ 1, 2, 10, 12 ਨੂੰ ਸਾਰਿਆਂ ਨੂੰ ਗਿਣੋ 6 ਹੈ ਟੋਟਲ ਦਿੱਤੀਆਂ ਹੋਈਆਂ ਅਤੇ 6 ਨਾਲ ਡਿਵਾਈਡ ਕਰ ਦਿੱਤਾ ਮੀਨ ਕਿੰਨਾ ਆ ਗਿਆ 19 ਇਸੇ ਤਰ੍ਹਾਂ ਹੀ ਵਾਈ ਦਾ ਵਾਈ ਬਾਰ ਕੱਢ ਲਓ ਮੀਨ ਕੱਢ ਲਓ ਕਿੰਨਾ ਆ ਗਿਆ 108 ਟੋਟਲ ਆਉਂਦਾ ਹੈ ਸਮੇਸ਼ਨ ਵਾਈ 6 ਦੇ ਨਾਲ ਇਸ ਨੂੰ ਡਿਵਾਈਡ ਕੀਤਾ ਕਿੰਨਾ ਆ ਗਿਆ 18 ਹੁਣ ਜਿੰਨੀਆਂ ਵੀ ਅਸੀਂ ਡਿਵੀਏਸ਼ਨ ਲੈਣੀਆਂ ਉਹ ਐਕਸ ਬਾਰ ਅਤੇ ਵਾਈ ਬਾਰ ਤੋਂ ਲੈਣੀਆਂ ਐਕਸ ਦੀ ਵੈਲਿਊਜ਼ ਨੂੰ ਐਕਸ ਬਾਰ ਐਕਸ ਵਿੱਚੋਂ ਦੀ ਐਕਸ ਬਾਰ ਨੂੰ ਘਟਾ ਦੇਣਾ ਅਤੇ ਵਾਈ ਵਿੱਚੋਂ ਦੀ ਵਾਈ ਬਾਰ ਨੂੰ ਘਟਾ ਦੇਣਾ ਇਸਦਾ ਮਤਲਬ ਕਿ 19 ਅਤੇ 18 ਅਗਲੇ ਦੇਖੋ ਹੁਣ ਕਿਸ ਤਰ੍ਹਾਂ ਸੋਲਵ ਕਰਨਾ ਐਕਸ ਵੈਲਿਊਜ਼ ਨੋਟ ਕਰ ਲਓ ਤੁਸੀਂ ਸਾਰੇ ਕੀ ਦਿੱਤਾ ਹੋਇਆ 10, 20, 18, 24, 23, 27 ਸਮੇਸ਼ਨ ਐਕਸ ਹੁਣੀ ਆਪਾਂ ਪਿੱਛੇ ਕੱਢਿਆ ਕਿੰਨਾ ਹੈ 114 ਸਾਰਿਆਂ ਨੂੰ ਜੋੜ ਦਿੱਤਾ ਜਾਵੇ ਤਾਂ ਕਿੰਨਾ ਆ ਗਿਆ ਇਹਨਾਂ ਸਾਰੀਆਂ ਵੈਲਿਊਜ਼ ਨੂੰ ਜੋੜੋ ਕਿੰਨਾ ਆ ਗਿਆ 114 ਹੁਣ ਇਹ ਪਿੱਛੇ ਐਕਸ ਬਾਰ ਅਸੀਂ 19 ਕੱਢਿਆ ਕੀ ਆ ਗਿਆ ਸਮੋਲ ਐਕਸ ਇਜ਼ ਇਕੁਅਲ ਟੂ ਐਕਸ ਮਾਈਨਸ 19 10 ਮਾਈਨਸ 19 12 ਮਾਈਨਸ 19 ਇਸ ਨੂੰ ਸਾਰਿਆਂ ਨੂੰ ਐਕਸ ਵਾਲੀ ਵੈਲਿਊਜ਼ ਦੇ ਵਿੱਚੋਂ ਦੀ 19 ਮਾਈਨਸ ਕਰਦੇ ਜਾਓ ਕੀ ਆ ਗਿਆ ਮਾਈਨਸ 9 ਮਾਈਨਸ 7 ਮਾਈਨਸ 1 ਪਲੱਸ 5 ਪਲੱਸ 4 ਪਲੱਸ 8 ਜੇ ਸਾਰਿਆਂ ਨੂੰ ਜੋੜ ਦਿੱਤਾ ਜਾਵੇ ਸਮੇਸ਼ਨ ਐਕਸ ਇਜ਼ ਇਕੁਅਲ ਟੂ 0 ਆ ਜਾਏਗਾ ਸਾਰਿਆਂ ਨੂੰ ਜੋੜ ਕੇ ਦੇਖੋ ਮਾਈਨਸ ਵੈਲਿਊਜ਼ ਮਾਈਨਸ ਵਾਲੀਆਂ ਵੈਲਿਊਜ਼ ਨੂੰ ਅਲੱਗ ਪਲੱਸ ਕਰ ਲਓ
ते प्लस वालों अलग, जे सारे नू जोड़ दिता जाए तो जीरो आ जाएगा। हुण यही ए स्मॉल एक्स जिहड़ा है इसका स्केयर करो, 9 नू 9 नाल मल्टीप्लाई किया, 9 दा स्केयर 81, 7 दा 49, 1 इहदी सारे नू स्केयर करते जाओ, 25, 16, 64 टोटल किन्ना, टोटल समेशन एक्स स्केयर किन्ना आ गया 236। जोड़ के देखो इस नू, इसका टोटल 236 आएगा। हुण वाई दिता होया सानू, वाई दी वैल्यूज़ पिछे सीगियां दित्तियां होईयां, सम नोट किया होना तुसीं, 13, 18, 12, 25, 30, 10 इन्हां सारे नू जोड़िया सी, समेशन वाई किन्ना आया सी 108। तो 108 नू 6 नाल डिवाइड करन दे नाल वाई बार किन्ना आया सी 18। हुण डिवीजन लै लो, वाई इज इकल टू वाई माइनस वाई बार, ए वाला देखो, तो 18 है, 13 माइनस 18, 18 माइनस 18, 12 माइनस 18, सारिया वैल्यूज़ नू वाई वालियां नू, वाई वालिया वैल्यूज़ विच्चों दी 18 18 माइनस करते जाओ, की आ गया माइनस 5, 0, माइनस 6, प्लस 7, प्लस 12, माइनस 8, सारे नू जोड़ दो, समेशन वाई अगेन 0 आ गया। हुण यही वैल्यूज़ जिहड़ियां हैं इसनू वाई वालिया वैल्यूज़ जिहड़ियां हैं माइनस 5, माइनस 0, माइनस 6 इसका स्केयर कर दो, स्केयर करन लगे की आ गया 5 5 25, 0, 36, 49, 144, 64 जे इन्हां सारिआं नूं जोड़ दो तां 318, समेशन वाई स्केयर इज इकल टू 318 आ जांदा। ते हुण अगला की है खाना, क्योंकि जे तुहानूं फार्मूला पता है उहदे विच सानूं एक्स वाई भी चाहिए, समेशन एक्स वाई चाहिए, ते एक्स ते वाई दी वैल्यूज़ नूं आपस च मल्टीप्लाई, ये वड्डे एक्स वाई नूं नहीं करना, कैपिटल लैटर वाला इसनू तो इसनू मल्टीप्लाई नहीं करना, किसनू करना है डेविएशन वाली, स्मॉल एक्स मल्टीप्लाई बाय स्मॉल वाई, इनू आपस देखो, माइनस 9 नू माइनस 5 ना मल्टीप्लाई किया किन्ना आ गया प्लस 45, 45 आ गया। इस तरह ही माइनस 7 नू 0 ना मल्टीप्लाई किया 0, अगे प्लस 6, प्लस 35, सारिया रकम देखो इसनों उतार लो सम्स नू कापी ते, क्योंकि जो सोल्यूशन करना है तो सानू वैल्यूज़ चाहिए है, समेशन एक्स स्केयर की वैल्यू चाहिए है, समेशन वाई स्केयर की वैल्यू चाहिए है, तो समेशन एक्स वाई की वैल्यू चाहिए किन्नी आ गई है। लास्ट विच देखो प्लस 8 नू माइनस 8 ना मल्टीप्लाई किया माइनस 64 आ गया। इसका मतलब जो उपर वाली वैल्यूज़ नू सारे नू प्लस कर लो तो वो माइनस 64 नू माइनस कर दो, इसनों इस उपर वाली प्लस कर दो उस माइनस 64 कर दो तो कि आ जाएगा 70 आ जाएगा। हूँ असी फार्मूले दे विच इना वैल्यूज़ नू पुट करना है, फार्मूला की है, समेशन एक्स स्केयर ओवर समेशन एक्स स्केयर, समेशन एक्स वाई ओवर समेशन एक्स स्केयर इंटू समेशन वाई स्केयर सारे दा अंडर रूट। उपर की है समेशन एक्स वाई, देखो पिछली स्लाइड दे विच एक्स वाई लास्ट विच देखो 70 आ रहा, तो असी इत्थे 70 पुट कर दिता, आ देखो उपर 70 लगाता, तो समेशन एक्स स्केयर किन्ना आया 236, तो समेशन वाई स्केयर किन्ना आया 318। तो ये वैल्यूज़ नूं हुण आपां 70 इसनों मल्टीप्लाई करके देखो किन्ना आएगा, देखो किन्नी वैल्यूज़ आ गई, यह 75,048, तो डिवाइड करके देखो इसनों 70, इसका अंडर रूट लै लो, अंडर रूट लैके किन्ना आ गया 70/273.95 ये आया। जो इसनों आपस डिवाइड करांगे तो आंसर किन्ना आ गया प्लस 0.25, क्योंकि इतने माइनस का कोई निशान नहीं है तो प्लस अपने आप ही ला लेना। ये प्लस तो की भाव है, प्लस का मतलब है कि कोरलेशन धनात्मक है, सह संबंध धनात्मक है, पॉजिटिव है, तो 0.25 है, पिछे तुहानू डिग्रीज कराइया से उहदे विच लिखिया सीगा कि 0.25 जीरो तो लैके 0.25 दे विचकार की है लोली कोरलेटेड, तो आपस विच घट संबंध है इन्हां दा। इह सी डायरैक्ट मैथड, कार्ल पीयरसन विधि दे राहीं असीं सह संबंध कढ़िया डायरैक्ट मैथड दे नाल। हुण असीं अगला सम जिहड़ा करांगे, शॉर्टकट मैथड दा फार्मूला कराया सी तुहानू समेशन डी एक्स डी वाई वाला, वो वाले फार्मूले दे नाल अगला सम करांगे। की है नमेरिकल प्रॉब्लम,
find the correlation between x and y by Carl Pearson method. ਹੁਣ ਉੱਥੇ ਲਿਖਿਆ ਸੀ ਡਾਇਰੈਕਟ ਮੈਥਡ, ਇੱਥੇ ਹੈ ਸ਼ਾਰਟਕਟ ਮੈਥਡ. ਵੈਸੇ ਵੀ ਆਪਣੇ ਆਪ ਹੀ ਪਤਾ ਚੱਲ ਜਾਂਦਾ ਹੈ ਕਿ ਸ਼ਾਰਟਕਟ ਮੈਥਡ ਕਿੱਥੇ ਯੂਜ਼ ਹੁੰਦਾ. ਆਪਾਂ ਉੱਥੇ ਯੂਜ਼ ਕਰਦੇ ਹਾਂ ਜਦੋਂ ਸਮੇਸ਼ਨ x ਜਾਂ ਸਮੇਸ਼ਨ y ਵਿੱਚੋਂ ਦੀ ਇੱਕ ਵੀ ਵੈਲਿਊ ਜਦੋਂ ਅਸੀਂ ਇਸਦਾ ਟੋਟਲ ਕਰਦੇ ਹਾਂ ਜਾਂ ਇਸਦਾ ਮੀਨ ਕੱਢਦੇ ਹਾਂ ਤਾਂ ਉਹ ਪੁਆਇੰਟਾਂ ਦੇ ਵਿੱਚ ਆਨਸਰ ਆ ਜਾਏ. ਜੇ ਪੁਆਇੰਟਾਂ ਦੇ ਵਿੱਚ ਮੀਨ ਨਿਕਲਦਾ ਹੈ ਤਾਂ ਅਸੀਂ ਸ਼ਾਰਟਕਟ ਮੈਥਡ ਚਾਹੇ ਲਿਖਿਆ ਹੋਵੇ ਚਾਹੇ ਨਾ ਲਿਖਿਆ ਹੋਵੇ ਅਸੀਂ ਉਸਨੂੰ ਇਸ ਮੈਥਡ ਦੇ ਨਾਲ ਹੀ ਕਰਾਂਗੇ, ਕਿਉਂਕਿ ਇੱਥੇ ਅਜ਼ਿਊਮ ਕਰਾਂਗੇ ਜਿਹੜੀਆਂ ਵੈਲਿਊਜ਼ ਦਿੱਤੀਆਂ ਹੋਈਆਂ. ਕੈਲਕੂਲੇਸ਼ਨਸ ਆਸਾਨ ਹੋ ਜਾਂਦੀਆਂ, ਸਕੇਅਰ ਜਿਹੜਾ ਹੈ ਅਦਰਵਾਈਜ਼ ਬਹੁਤ ਵੱਡੀ ਰਕਮਾਂ ਹੋ ਜਾਣਗੀਆਂ. ਹੁਣ ਕੀ ਵੈਲਿਊਜ਼ ਦਿੱਤੀਆਂ ਹੋਈਆਂ, ਐਕਸ ਇਜ਼ਿਕਲ ਟੂ 23, 27, 28, 32, 37, 39. ਸਿਮਿਲਰਲੀ ਵਾਈ 18, 20, 24, 25, 27, 29. ਬੇਟੇ ਇਹ ਵੀ ਸਮਸ ਤੁਸੀਂ ਸਾਰੇ ਆਪਣੀ ਆਪਣੀ ਕਾਪੀ ਦੇ ਉੱਪਰ ਨੋਟ ਕਰੋ ਅਤੇ ਅਸੀਂ ਇਸ ਤੋਂ ਬਾਅਦ ਇਸਨੂੰ ਸੋਲਵ ਕਰਦੇ ਹਾਂ. ਹੁਣ ਉੱਥੇ ਪਿਛਲੇ ਦੇ ਵਿੱਚ ਐਕਸ ਵਾਰ ਕੱਢਿਆ ਸੀ, ਇੱਥੇ ਲੋੜ ਹੀ ਨਹੀਂ ਕੱਢਣ ਦੀ. ਕਿਉਂ? ਕਿਉਂਕਿ ਅਸੀਂ ਅਜ਼ਿਊਮ ਕਰਨਾ ਹੈ ਇਹਨਾਂ ਵੈਲਿਊਜ਼ ਦੇ ਵਿੱਚੋਂ ਜਿਹੜੀ ਮਰਜ਼ੀ ਇੱਕ ਰਕਮ, ਕੋਸ਼ਿਸ਼ ਕਰੋ ਵਿਚਕਾਰਲੀਆਂ 28 ਜਾਂ 32 ਜਾਂ 24 ਜਾਂ 25 ਦੇ ਵਿੱਚੋਂ ਦੀ ਅਜ਼ਿਊਮ ਕੀਤੀਆਂ ਜਾਣ. ਅਤੇ ਹੁਣ ਅਸੀਂ ਅਗਲੇ ਦੇਖੀਏ, ਅਗਲੀ ਸਲਾਈਡ ਦੇ ਵਿੱਚ ਕਿ ਕਿਸ ਨੂੰ ਅਜ਼ਿਊਮ ਕੀਤਾ ਹੈ. ਦੇਖੋ ਇਹਦੇ ਵਿੱਚ ਐਕਸ ਜਿਹੜਾ ਹੈ ਉੱਥੇ ਅਸੀਂ 32 ਨੂੰ ਅਜ਼ਿਊਮ ਕੀਤਾ ਹੈ. 32 ਦੇ ਮੂਹਰੇ ਇਹ ਲਿਖਿਆ ਹੋਇਆ, ਕੀ ਹੋ ਗਿਆ ਫਿਰ ਇਹ ਅਜ਼ਿਊਮਡ ਮੀਨ. 32 ਜਿਹੜਾ ਹੈ ਉਹ ਕੀ ਹੈ? ਅਜ਼ਿਊਮਡ ਮੀਨ. ਵੈਲਿਊਜ਼ ਟੋਟਲ ਕਿੰਨੀਆਂ ਹੈ? 6. ਨੀਚੇ ਲਿਖਿਆ ਐਨ ਇਜ਼ੀਕਲ ਟੂ 6, ਇਹਦਾ ਮਤਲਬ 6 ਐਕਸ ਦੀ ਵੈਲਿਊ, ਐਕਸ ਦੀ ਆਈਟਮਸ ਟੋਟਲ ਸਾਡੇ ਕੋਲ ਕਿੰਨੀਆਂ ਹੈ? 6. ਹੁਣ ਅਸੀਂ ਕੀ ਕਰਨਾ ਹੈ? ਡੀ ਐਕਸ ਕੱਢ ਲੈਣਾ. ਡੀ ਐਕਸ ਕਿਹਦੇ ਬਰਾਬਰ ਹੈ? ਐਕਸ ਮਾਈਨਸ ਏ. ਐਕਸ 23, 27, 28 ਇਹਦੇ ਵਿੱਚੋਂ ਦੀ ਸਾਰੀਆਂ ਰਕਮਾਂ ਦੇ ਵਿੱਚੋਂ ਦੀ 32 ਨੂੰ ਮਾਈਨਸ ਕਰਦੇ ਜਾਓ, ਕੀ ਵੈਲਿਊਜ਼ ਆ ਜਾਣਗੀਆਂ? ਮਾਈਨਸ 9, ਮਾਈਨਸ 5, ਮਾਈਨਸ 4, 0, 5, 7. ਜੇ ਅਸੀਂ ਇਸਦਾ ਟੋਟਲ ਕਰ ਦਈਏ ਸਾਰਿਆਂ ਨੂੰ, ਸਮੇਸ਼ਨ ਡੀ ਐਕਸ ਇਹ ਸਾਡੇ ਕੋਲ ਮਾਈਨਸ 6 ਆ ਜਾਏਗਾ. ਨੀਚੇ ਜਿਹੜਾ ਹੈ ਇੱਥੇ ਮਾਈਨਸ 6 ਹੈ, ਇਹ ਮਾਈਨਸ ਲੱਗਾ ਹੋਇਆ ਦੇਖੋ ਨਾਲ ਮਾਈਨਸ 6. ਪਲੱਸ ਕਰਕੇ ਦੇਖ ਲਓ ਉੱਪਰ ਵਾਲੀਆਂ ਵੈਲਿਊਜ਼ ਅਤੇ ਨੀਚੇ ਵਾਲੀ ਵੈਲਿਊਜ਼ ਨੂੰ. ਅਤੇ ਹੁਣ ਅਸੀਂ ਕੀ ਕਰਨਾ? ਇਸਦਾ ਸਕੇਅਰ ਲੈ ਲੈਣਾ, ਡੀ ਐਕਸ ਦਾ ਸਕੇਅਰ. ਡੀ ਐਕਸ ਸਕੇਅਰ 9, 9, 81, 5, 5, 25. ਦੇਖੋ ਇਸਨੂੰ ਸਕੇਅਰ ਕਰ ਦਿਓ ਸਭ ਨੂੰ. ਸਕੇਅਰ ਕਰਕੇ ਸਾਡੇ ਕੋਲ ਕੀ ਆ ਗਿਆ? ਸਮੇਸ਼ਨ ਡੀ ਐਕਸ ਸਕੇਅਰ ਦੀ ਵੈਲਿਊ ਕਿੰਨੀ ਆਈ? 196, 196. ਹੁਣ ਵਾਈ ਵਾਲੀਆਂ ਵੈਲਿਊਜ਼ ਦੇਖ ਲਓ ਕਿਹੜੀਆਂ ਸੀਗੀਆਂ, ਤੁਸੀਂ ਨੋਟ ਕੀਤੀਆਂ ਹੋਣੀਆਂ ਆਪਣੀ ਕਾਪੀ ਦੇ. 18, 20, 24, 25, 27, 29. ਇਹ ਟੋਟਲ ਕਿੰਨੀਆਂ? ਇਹ ਵੀ 6 ਹੀ ਹੈ. ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਐਕਸ ਅਤੇ ਵਾਈਜ਼ ਦੀਆਂ ਜਿੰਨੀਆਂ ਵੀ ਆਈਟਮ ਜਿੰਨੀਆਂ ਐਕਸ 'ਚ ਹੁੰਦੀਆਂ ਉੰਨੀਆਂ ਹੀ ਵਾਈਜ਼ 'ਚ ਹੁੰਦੀਆਂ, ਵਾਈ ਦੇ ਵਿੱਚ ਹੁੰਦੀਆਂ. ਤਾਂ ਹੀ ਆਪਸ 'ਚ ਅਸੀਂ ਇਹਨਾਂ ਦੇ ਵਿੱਚ ਰਿਲੇਸ਼ਨ ਦੇਖਦੇ ਹਾਂ, ਕੋਰਲੇਸ਼ਨ ਤਾਂ ਹੀ ਕੱਢਦੇ ਹਾਂ. ਅਤੇ ਹੁਣ ਜਿੱਦਾਂ ਇੱਧਰ ਡੀ ਐਕਸ ਕੱਢਿਆ ਸੀ ਉਸੇ ਤਰ੍ਹਾਂ ਹੀ ਡੀ ਵਾਈ ਕੱਢ ਲਓ. ਡੀ ਵਾਈ ਇਜ਼ ਇਕਲ ਟੂ ਵਾਈ ਮਾਈਨਸ ਏ. ਇੱਥੇ ਕੀ ਅਜ਼ਿਊਮ ਕੀਤਾ ਆਪਾਂ? ਅਜ਼ਿਊਮਡ ਮੀਨ ਵਾਈ ਦਾ 24. ਹੁਣ ਕੀ ਕਰਾਂਗੇ ਅਸੀਂ? 18 - 24, 20 - 24, ਇਸ ਤਰ੍ਹਾਂ 24 - 24 ਜਿਹੜਾ ਹੈ ਸਾਰਿਆਂ ਦੇ ਵਿੱਚੋਂ ਮਾਈਨਸ ਕਰਦੇ ਜਾਓ ਤਾਂ ਕੀ ਆ ਜਾਏਗੀ ਵੈਲਿਊਜ਼? -6, -4, 0, 1, 3, 5. ਸਾਰਿਆਂ ਨੂੰ ਜੋੜ ਦਿਓ, ਕੀ ਆ ਗਿਆ? ਸਮੇਸ਼ਨ ਡੀ ਵਾਈ ਇਜ਼ੀਕਲ ਟੂ, ਨੀਚੇ ਦੇਖੋ ਏ ਵੀ ਮਾਈਨਸ 1 ਆ ਰਿਹਾ. ਆ ਦੇਖੋ 5 - 3, 8 - 1, 9. ਪਲੱਸ ਵੈਲਿਊਜ਼ 9 ਬਣਦੀਆਂ ਅਤੇ ਇਹ 10 ਬਣ ਰਹੀਆਂ, ਅਤੇ ਇਹ ਆਂਸਰ ਕਿੰਨਾ ਆ ਗਿਆ? -1. ਹੁਣ ਇਸਦਾ ਸਕੇਅਰ ਕਰ ਦਿਓ, ਡੀ ਵਾਈ ਸਕੇਅਰ. ਜਿੱਦਾਂ ਡੀ ਐਕਸ ਸਕੇਅਰ ਕੱਢਿਆ ਸੀ ਉਸੇ ਤਰ੍ਹਾਂ ਹੀ ਡੀ ਵਾਈ ਸਕੇਅਰ ਕੱਢ ਦਿਓ. ਡੀ ਵਾਈ ਸਕੇਅਰ ਇਹ ਸਾਰੀ ਵੈਲਿਊ 36, 4 - 4, 16, ਸਾਰੇ ਸਕੇਅਰ ਕਰਦੇ ਜਾਓ. ਡੀ ਵਾਈ ਸਕੇਅਰ, ਸਮੇਸ਼ਨ ਡੀ ਵਾਈ ਸਕੇਅਰ ਕਿੰਨਾ ਆ ਗਿਆ ਸਾਰਿਆਂ ਨੂੰ ਜੋੜਨ 'ਤੇ? 87, 87 ਆ ਗਿਆ ਇਸਦਾ ਜੋੜ. ਅਤੇ ਡੀ ਸਮੇਸ਼ਨ ਡੀ ਐਕਸ ਸਕੇਅਰ ਕਿੰਨਾ ਸੀ? 196. ਹੁਣ ਸਾਨੂੰ ਫਾਰਮੂਲੇ ਦੇ ਵਿੱਚ ਤੁਹਾਨੂੰ ਯਾਦ ਸ਼ਾਇਦ ਹੋਵੇ ਕਿ ਸਭ ਤੋਂ ਪਹਿਲਾਂ ਸਮੇਸ਼ਨ ਡੀ ਐਕਸ ਡੀ ਵਾਈ ਚਾਹੀਦਾ ਸਾਨੂੰ. ਉਸ ਦੇ ਵਿੱਚੋਂ ਅਸੀਂ ਬਾਕੀ ਵੈਲਿਊਜ਼ ਨੂੰ ਮਾਈਨਸ ਕਰਕੇ ਫਿਰ ਸਮ ਕੱਢਦੇ ਹਾਂ. ਕੀ ਚਾਹੀਦਾ ਹੁਣ? ਡੀ ਐਕਸ ਅਤੇ ਡੀ ਵਾਈ, ਡੀ ਐਕਸ ਅਤੇ ਡੀ ਵਾਈ. ਡੀ ਐਕਸ ਨੂੰ ਡੀ ਵਾਈ ਦੇ ਨਾਲ ਮਲਟੀਪਲਾਈ ਕਰ ਦਿਓ, ਇਹ ਵਾਲੀ ਰਕਮ ਨੂੰ ਡੀ ਵਾਈ ਵਾਲੀ ਰਕਮ ਨਾਲ ਮਲਟੀਪਲਾਈ ਕਰੋ. ਦੇਖੋ ਪਹਿਲਾਂ ਹੀ ਹੈ -9 × -6, ਕਿੰਨਾ ਆ ਗਿਆ? 9, 6, 54. ਇਸੇ ਤਰ੍ਹਾਂ ਹੀ 20, 0, 0, 15,
35 ਸਾਰਿਆਂ ਨੂੰ ਜੋੜ ਦਿੱਤਾ ਕਿੰਨਾ ਆ ਗਿਆ ਸਮੇਸ਼ਨ ਡੀ ਐਕਸ ਡੀ ਵਾਈ ਇਜ਼ ਇਕੁਅਲ ਟੂ 124 ਸਾਰੀਆਂ ਵੈਲਿਊਜ਼ ਨੂੰ ਨੋਟ ਕਰ ਲਓ ਪਲੱਸ ਕਰ ਲਓ ਸਾਰਿਆਂ ਨੂੰ ਜੇ ਤੁਸੀਂ ਨੋਟ ਕਰ ਲਈਆਂ ਤਾਂ ਅਸੀਂ ਅੱਗੇ ਚੱਲਦੇ ਹਾਂ ਅੱਗੇ ਦੇਖੋ ਕਿਸ ਤਰ੍ਹਾਂ ਸੋਲਵ ਕਰਨਾ ਸਮੇਸ਼ਨ ਡੀ ਐਕਸ ਸਕੇਅਰ ਕਿੰਨਾ ਹੈ ਸਮੇਸ਼ਨ ਡੀ ਵਾਈ ਸਕੇਅਰ ਕਿੰਨਾ ਹੈ ਸਮੇਸ਼ਨ ਡੀ ਐਕਸ ਡੀ ਵਾਈ ਕਿੰਨਾ ਹੈ ਇਕੱਲਾ ਇਕੱਲਾ ਵੀ ਚਾਹੀਦਾ ਸਾਨੂੰ ਸਮੇਸ਼ਨ ਡੀ ਐਕਸ ਵੀ ਚਾਹੀਦਾ ਅਤੇ ਸਮੇਸ਼ਨ ਡੀ ਵਾਈ ਵੀ ਚਾਹੀਦਾ ਦੇਖੋ ਫਾਰਮੂਲਾ ਆਰ ਇਜ਼ ਇਕੁਅਲ ਟੂ ਸਮੇਸ਼ਨ ਡੀ ਐਕਸ ਡੀ ਵਾਈ ਮਾਈਨਸ ਸਮੇਸ਼ਨ ਡੀ ਐਕਸ ਇੰਟੂ ਸਮੇਸ਼ਨ ਡੀ ਵਾਈ ਓਵਰ ਐਨ ਸਾਰੇ ਦਾ ਬਟਾ ਸਮੇਸ਼ਨ ਡੀ ਐਕਸ ਸਕੇਅਰ ਮਾਈਨਸ ਸਮੇਸ਼ਨ ਡੀ ਐਕਸ ਦਾ ਸਕੇਅਰ ਓਵਰ ਐਨ ਸਾਰੇ ਦਾ ਅੰਡਰ ਰੂਟ ਸਿਮਿਲਰਲੀ ਸਮੇਸ਼ਨ ਡੀ ਵਾਈ ਸਕੇਅਰ ਮਾਈਨਸ ਸਮੇਸ਼ਨ ਡੀ ਵਾਈ ਉਸ ਦਾ ਸਕੇਅਰ ਓਵਰ ਐਨ ਇਸ ਦਾ ਸਾਰੇ ਦਾ ਅੰਡਰ ਰੂਟ ਹੁਣ ਪਿੱਛੇ ਵੈਲਿਊਜ਼ ਸਮੇਸ਼ਨ ਪਿਛਲੀ ਸਲਾਈਡ ਫਿਰ ਚੱਲਦੇ ਹਾਂ ਆਪਾਂ ਸਮੇਸ਼ਨ ਡੀ ਐਕਸ ਡੀ ਵਾਈ ਕਿੰਨਾ ਹੈ 124 ਦੇਖੋ ਇੱਥੇ 124 ਪੁੱਟ ਕਰ ਦਿੱਤਾ ਅਤੇ ਸਮੇਸ਼ਨ ਡੀ ਐਕਸ ਤੁਸੀਂ ਕਾਪੀ 'ਤੇ ਨੋਟ ਕੀਤਾ ਹੋਣਾ ਇਹ ਮਾਈਨਸ 6 ਆਉਂਦਾ ਸੀ ਸਮੇਸ਼ਨ ਡੀ ਵਾਈ ਕਿੰਨਾ ਆਇਆ ਮਾਈਨਸ 1 ਅਤੇ ਐਨ ਕਿੰਨਾ ਹੈ 6 ਹੈ ਇਹ ਸਾਰੀਆਂ ਵੈਲਿਊਜ਼ ਪੁੱਟ ਕਰ ਦਿਓ ਬਟਾ ਸਮੇਸ਼ਨ ਡੀ ਐਕਸ ਸਕੇਅਰ ਫਿਰ ਪਿਛਲੀ ਸਾਈਡ 'ਤੇ ਚਲੋ ਸਮੇਸ਼ਨ ਡੀ ਐਕਸ ਸਕੇਅਰ ਦੇਖੋ 196 ਹੈ ਸਮੇਸ਼ਨ ਡੀ ਵਾਈ ਸਕੇਅਰ ਕਿੰਨਾ ਹੈ 87 ਦੇਖੋ ਹੁਣ ਇੱਥੇ ਪੁੱਟ ਕਰ ਦਿੱਤਾ ਅਸੀਂ 196 ਮਾਈਨਸ ਇਕੱਲਾ ਸਮੇਸ਼ਨ ਡੀ ਐਕਸ ਕਿੰਨਾ ਹੈ ਮਾਈਨਸ 6 ਉੱਪਰ ਦੇਖੋ ਜਿੱਥੇ ਕ੍ਰੋਸ ਲਗਾਇਆ ਛੋਟਾ ਜਿਹਾ ਉੱਥੇ ਮਾਈਨਸ 6 ਲਿਖਿਆ ਹੋਇਆ ਆਪਾਂ ਸਮੇਸ਼ਨ ਡੀ ਐਕਸ ਓਵਰ ਇਸਦਾ ਸਕੇਅਰ ਕਰ ਦਿੱਤਾ ਬਟਾ 6 ਮਲਟੀਪਲਾਈ 87 87 ਕਿਹਦੀ ਵੈਲਿਊ ਹੈ ਸਮੇਸ਼ਨ ਡੀ ਵਾਈ ਸਕੇਅਰ ਦੀ ਮਾਈਨਸ ਮਾਈਨਸ 1 ਦਾ ਸਕੇਅਰ ਬਟਾ 6 ਸਾਰੇ ਦਾ ਅੰਡਰ ਰੂਟ ਹੁਣ ਜਿਹੜੀ ਰਕਮ ਕੱਟ ਹੁੰਦੀ ਹੈ ਉਸਨੂੰ ਕੱਟ ਦਿਓ 6 ਦੇ ਨਾਲ 6 ਕੱਟਿਆ ਗਿਆ ਪਰ ਮਾਈਨਸ ਨਹੀਂ ਕੱਟਣਾ ਕਿਉਂਕਿ ਨੀਚੇ ਮਾਈਨਸ ਨਹੀਂ ਹੈ ਮਾਈਨਸ 1 ਆ ਗਿਆ ਇਹ ਮਾਈਨਸ 1 ਨੂੰ ਮਾਈਨਸ 1 ਨਾਲ ਮਲਟੀਪਲਾਈ ਕੀਤਾ ਪਲੱਸ 1 ਤਾਂ ਕੀ ਆ ਗਿਆ 124 ਮਾਈਨਸ 1 ਨੀਚੇ ਵੈਲਿਊਜ਼ ਦੇਖੋ ਕਿੰਨੀ ਆ ਗਈ ਇਹ 124 ਮਾਈਨਸ 1 ਇਸ ਨੂੰ ਕੱਟਣ ਦੇ ਨਾਲ ਇਹ ਵਾਲਾ ਮਾਈਨਸ ਦੋਨੋਂ ਮਿਲ ਕੇ ਪਲੱਸ ਹੋ ਗਏ ਅਤੇ ਇਹ ਮਾਈਨਸ ਆਲਰੇਡੀ ਹੈਗਾ ਹੀ ਆ ਕੀ ਆ ਗਿਆ 124 ਮਾਈਨਸ 1 ਅੱਗੇ ਬਟਾ 196 ਹੈ ਇੱਥੇ ਦੇਖੋ ਮਾਈਨਸ 6 ਦਾ ਸਕੇਅਰ ਬਟਾ 6 ਇਹ ਵਾਲੇ 6 ਦੇ ਨਾਲ ਇਹ ਸਕੇਅਰ ਕੱਟਿਆ ਗਿਆ ਇਕੱਲਾ ਇੱਕ ਸਿੰਗਲ 6 ਰਹਿ ਗਿਆ ਇਹ ਵਾਲਾ ਇਕੱਲਾ ਸਿੰਗਲ 6 ਕਿਉਂਕਿ ਇਹ ਜਿਹੜਾ ਮਾਈਨਸ ਹੈ ਇਹ ਮਾਈਨਸ ਵੀ ਸਕੇਅਰ ਹੋ ਕੇ ਪਹਿਲਾਂ ਅਸੀਂ ਇਸਦਾ ਸਕੇਅਰ ਕਰਦੇ ਹਾਂ ਤਾਂ ਕੀ ਇਹ ਪੋਜ਼ਿਟਿਵ ਵਿੱਚ ਚੇਂਜ ਹੋ ਜਾਏਗਾ ਅਤੇ ਕੀ 6 ਦੇ ਨਾਲ 6 ਕੱਟਤਾ ਕੀ ਆ ਗਿਆ 196 ਮਾਈਨਸ 6 ਆ ਜਾਏਗਾ ਜੇ 196 ਵਿੱਚੋਂ 6 ਮਾਈਨਸ ਕਰਾਂਗੇ ਤਾਂ 190 ਆ ਜਾਏਗਾ ਦੇਖੋ ਇਸੇ ਤਰ੍ਹਾਂ ਹੀ 87 ਮਾਈਨਸ ਮਾਈਨਸ 1 ਦਾ ਸਕੇਅਰ ਕੀਤਾ ਪਲੱਸ 1 ਆ ਗਿਆ ਬਟਾ 6 ਜੇ ਅਸੀਂ ਇਸਨੂੰ ਆਪਸ ਡਿਵਾਈਡ ਕਰੀਏ ਤਾਂ ਸਾਡੇ ਕੋਲ ਸਾਰਿਆਂ ਨੂੰ ਕੈਲਕੂਲੇਸ਼ਨ ਕਰੀਏ ਇਸਨੂੰ ਕਿੰਨਾ ਆ ਜਾਏਗਾ ਇਹ 86.833 ਇਹ ਆ ਜਾਏਗਾ ਇਸਨੂੰ ਚਾਹੇ ਇੱਥੇ ਹੀ ਪੁਆਇੰਟਾਂ ਵਿੱਚ ਬਦਲੋ ਅਤੇ 87 ਵਿੱਚੋਂ ਦੀ ਮਾਈਨਸ ਕਰ ਦਿਓ ਜਿਹੜਾ ਇਹਦਾ ਆਨਸਰ ਆਏਗਾ ਕੀ ਆ ਜਾਏਗਾ ਉਹ 124 ਮਾਈਨਸ 1 ਬਟਾ 124 ਮਾਈਨਸ 1 ਬਟਾ ਕਿਸਦਾ ਅੰਡਰ ਰੂਟ 190 ਅਤੇ 86.833 ਦਾ ਅੰਡਰ ਰੂਟ ਸਕੇਅਰ ਰੂਟ ਇਜ਼ ਇਕੁਅਲ ਟੂ 123 ਮਾਈਨਸ ਕਰ ਲਿਆ 123 ਜੇ ਇਹਨਾਂ ਦੋਨਾਂ ਨੂੰ ਤੁਸੀਂ ਕੈਲਕੂਲੇਟਰ ਨਾਲ ਮਲਟੀਪਲਾਈ ਕਰਕੇ ਦੇਖ ਲਓ ਚਾਹੇ ਕਿੰਨਾ ਆਏਗਾ 16,498.27 ਇਸ ਦਾ ਸਾਰੇ ਦਾ ਅੰਡਰ ਰੂਟ ਕਿਉਂਕਿ ਇੱਥੇ ਅੰਡਰ ਰੂਟ ਹੈਗਾ ਹੀ ਹੈ ਅੰਡਰ ਰੂਟ ਨਹੀਂ ਛੱਡਣਾ ਜਦ ਤੱਕ ਅਸੀਂ ਇਸਨੂੰ ਸੋਲਵ ਨਹੀਂ ਕਰਦੇ ਕੀ ਆ ਗਿਆ ਇਸਦਾ ਜੇ ਅੰਡਰ ਰੂਟ ਲਿਆ ਜਾਵੇ ਤਾਂ 128.45 ਆ ਜਾਂਦਾ ਹੈ 123 ਨੂੰ 128.45 ਦੇ ਨਾਲ ਡਿਵਾਈਡ ਕਰੀਏ ਤਾਂ ਆਨਸਰ ਕਿੰਨਾ ਆਉਂਦਾ ਹੈ ਪਲੱਸ 0.958 ਇਹ ਵਾਲਾ ਆਨਸਰ ਆ ਜਾਏਗਾ ਦੇਖੋ ਹੁਣ ਇਹ 0.95 ਇੱਕ ਦੇ ਨੇੜੇ ਹੈ ਇਸ ਕਰਕੇ ਇਹ ਹਾਈਲੀ ਕੋਰਲੇਟਿਡ ਹੈ ਉੱਚ ਸੰਬੰਧ ਉੱਚ ਸਹਿ ਸੰਬੰਧ ਹੈ ਅਤੇ ਨਾਲ ਪੋਜ਼ਿਟਿਵ ਹੈ ਆਨਸਰ ਜਿਹੜਾ ਇੱਥੇ ਪੋਜ਼ਿਟਿਵ ਲਗਾਇਆ ਹੈ ਪੋਜ਼ਿਟਿਵ ਐਂਡ ਹਾਈਲੀ ਕੋਰਲੇਟਿਡ ਬੇਟੇ ਤੁਹਾਨੂੰ